सानू सरकारी स्कूल वाले सानू सिखाओ ना चलाउणा आउंदा नहीं आउंदा। चिट्टा चोला सीवे दरजी नहीं बोलेंदा ढोले दी मर्जी। चिट्टा चोला सीवे दरजी नहीं बोलेंदा ढोले दी मर्जी। क्या बात है मान साहब, बहुत बढ़िया, कमाल करना आंदे एंट्री बहुत सोहनी कमाल दी तुसी। होर मान साहब ठीक ठाक हो? बस जी साह चल। हाँ जी मान साहब बहुत बहुत शुक्रिया जिहड़ा तुसी अपना कीमती समां जिहड़ा सानू दित्ता। जनता लिया से। अच्छा दुबारे करो। क्या बात है मान साहब, ये जो कफ ने थोड़े है जिम्मे साढ़े आ बने हुए ने थोड़े नहीं बने, वखरा क्यों? ये हर एक चीज़ की मर्यादा मर्यादा एक ड्यूटी है साड़ी पाकिर पाकिर। अच्छा कफ लाने का भी सा टाइम नहीं है, थोड़े को टाइम है नहीं, फिर आप कम बनाई नहीं। अप्रैल मई जून जुलाई अगस्त सितंबर अक्तूबर नवंबर अठ महीने दिसंबर भी आ रहे, अठ महीने हो गए सरकार बनी की कीता की अगले महीने करोगे? मैं कह रहा देखो जी हले तो साइन होए ने, हुण काम शुरू होगा। अठ महीने साइन होने ही लग गए ने। देखो जिहड़ियां पुरानियां सरकारां दा जिहड़ा उलझावा जिवें कह दिंदे आ वी पतंग दी डोर नूं जिहड़े उलझावे आ जांदे ने, हां गुंजल कह दिंदे आपां, ओह गुंजल पई होई ओह गुंजल नूं असीं बस चाइना डोर वाला गुंजल ते नहीं किते जिवें सरकार ना करो मेरे नाल, इह मैं वधिया जाणदा थोड़े नाल। इह सरकार अक्सर इही कहिंदी हुंदी ना कोई वी माड़ा काम हो जाए चाइना दी गलती नहीं। तुसीं हुण देखो डोर दे विच उलझण च पाता ना सानूं, बुरा हाल आ। गिलरोड दा काम चल रहा? अच्छा चल रहा है काम, चल रहा। बाकी दर्शकों थानू ज्यादा पता होगा काम चल रहा है कि नहीं चल रहा, पर बंदा काली पग बन के जावे ते उत्थों वापस आवे ते घर वाले कहंदे तू तां काली बन के गया, चिट्टी कित्थों लै आंदी? नहीं हुण थानू मिट्टी नाल थानू एलर्जी होण लगी। अच्छा ओदा कहंदे हो साडे पंजाब दी मिट्टी, ओह पंजाब पंजाब दी मिट्टी तां हैगी आ पर ओह पोल्यूशन वाली मिट्टी है ना जी, ओह बिलकुल बिलकुल। जे दाती नाले भी हुण पट्ठे वढ के कोई बंदा किसान वीर पट्ठे वढ के ओह दाती दे नाले भी इदां फोटो खिचाउंदा तां थोड़ी तुसीं कहिंदे हो कि हां असीं अच्छा लवां, जिन्हां कोल लाइसेंस हैगे हां कादे लई नहीं हो सुरक्षा लई नहीं हो ना, हुण तुसीं जा के शिकार करने ने बंदियां दे दसो फोटो कराउण वास्ते आ, बच्चियां नूं की सेझ आंदी है? नहीं बोलो हुण, नहीं मैं हुण चुप करके, नहीं मैं हुण बोलदे नहीं, नहीं जिथे बोल के दिखाओ, जिथे तुसी सही हो ना उथे मैं चुप करांगा, जिथे तुसी नहीं सही उथे मैं जरूर बोलांगा। गल सारी जे तुसी सही सवाल कीते हुंदे ना मैनूं इना बोलण दी लोड़ नहीं सी, तुहानूं लोड़ नहीं सी। अच्छा एक इल्जाम होर लगदा थोड़े ते कि मान साहब पंजाब दे विच हालात सारे इल्जाम ही ने नहीं इल्जाम तां मैं जरूर ओह सांझा करांगा कि पंजाब दे हालात अपने तां माड़े है, पंजाब ते इन्ना कर्जा आया, आ देखो रोड़ा पंजाब ते अपना इन्ना कर्जा आया ते जिहड़े मान साहब ने वो दूजे स्टेटां दे विच जिवें वोटां दी उते की कहिंदे ने अपना कर रहे ने भाषण दे रहे ने कि साडी सरकार आऊगी, इत्थे भी गुजरात दे विच भी जा रहे ने हिमाचल दे विच भी, हुण पंजाब दी गल हो रही है उहनूं विच ना लिओ, जावांगे असीं, कौण नहीं जांदा, कौण नहीं जाणा चाहुंदा। मैं कैमरा मैन नूं कहिंदा जरूर इधरों तुसीं इधर नूं चलो, असीं इह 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 राह नूं जिवें कहिंदा ਇਹ ਰਾਹ ਜਾਂਦੇ ਕਿਹੜੇ ਪਾਸੇ, ਸਾਨੂੰ ਕੀ ਪਤਾ, ਸਾਨੂੰ ਕੀ ਪਤਾ ਕਿ ਉਹ ਤਾਂ ਨਾਲ ਹੀ ਆ।
ਉਧਰ ਨਾਲ ਹੀ ਹੈ ਬਿਲਕੁਲ ਠੀਕ ਹੈ ਮਾਨ ਸਾਹਿਬ ਬਿਲਕੁਲ ਗੱਲ ਤੁਹਾਡੀ ਠੀਕ ਹੈ ਅੱਛਾ ਉਹੀ ਗੱਲ ਜੇ ਹੁਣ ਤੁਹਾਨੂੰ ਨਾਲ ਹੀ ਦੇਖੀ ਹੁੰਦੀ ਨਾ ਤਾਂ ਮੈਨੂੰ ਲੋੜ ਨਹੀਂ ਸੀ ਤੁਹਾਨੂੰ ਦੱਸਣ ਦੀ ਵੀ ਉੱਥੇ ਨਾਲ ਹੀ ਹੈ ਕਿਹਾ ਵਾ ਆਪਣੀਆਂ ਵੀ ਅੱਖਾਂ ਜਿਹੜੀਆਂ ਖੁੱਲ੍ਹੀਆਂ ਰੱਖਿਆ ਕਰੋ ਅੱਛਾ ਮਾਨ ਸਾਹਿਬ ਅੱਗੇ ਗੱਲ ਕਰਦੇ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਜਦੋਂ ਕਣਕ ਦੀ ਬਿਜਾਈ ਆਉਂਦੀ ਆ ਹੈ ਨਾ ਕੁਛ ਵੱਖਰਾ ਨਹੀਂ ਹੋਇਆ ਆਹ ਸਾਲ ਵੀ ਡਾਈ ਹੈ ਯਾਨੀ ਡੀਏਪੀ ਸ਼ਾਇਦ ਕਹਿੰਦੇ ਆ ਕਰ ਰਹੇ ਇੱਥੇ ਰੋਟੀ ਪਾਣੀ ਦੀ ਗੱਲ ਕਰ ਰਹੇ ਮਾਨ ਸਾਹਿਬ ਸਵਾਲ ਪੁੱਛੋ ਨਾ ਪਹਿਲਾਂ ਸਵਾਲ ਪੂਰਾ ਸੁਣ ਲਓ ਉਸ ਤੋਂ ਬਾਅਦ ਜਵਾਬ ਦਿਓ ਕਿੰਨੇ ਵਜੇ ਤੁਸੀਂ ਜਾਣਾ ਮੈਂ ਕਹਿੰਦਾ ਤੁਸੀਂ ਫਿਰ ਚਲੇ ਜਾਓ ਨਹੀਂ ਚਲੇ ਮੈਂ ਹੈਗਾ ਤੁਹਾਡੇ ਸਵਾਲਾਂ ਲਈ ਨਹੀਂ ਫਿਰ ਤੁਸੀਂ ਜਾਓ ਜੇ ਜਾਓ ਵਾਲੀ ਗੱਲ ਨਹੀਂ ਮੈਂ ਕਹਿ ਰਿਹਾ ਆ ਦੇਖੋ ਘੜੀ ਨਵੀਂ ਹੈ ਉਹੀ ਗੱਲ ਜਾਓ ਨਾ ਤੁਸੀਂ ਮੈਨੂੰ ਨੈਗੇਟਿਵ ਨਾ ਸ਼ੋਅ ਕਰੋ ਉਹਦੇ ਤੇ ਮੈਂ ਤੁਹਾਨੂੰ ਸਿਰਫ ਦਿਖਾ ਰਿਹਾ ਵੀ ਘੜੀ ਨਵੀਂ ਹੈ ਬੇਟਾ ਮੈਂ ਦੇਖ ਰਿਹਾ ਸੀ ਵੀ ਚੱਲ ਰਹੀ ਹੈ ਨਹੀਂ ਚੱਲ ਰਹੀ ਹੈ ਅੱਛਾ ਉਹੀ ਗੱਲ ਕਰਨਾ ਕਿ ਜਦੋਂ ਕਣਕ ਦੀ ਬਿਜਾਈ ਹੁੰਦੀ ਆ ਡਾਈ ਦੀ ਹਰ ਵਾਰ ਕਿੱਲਤ ਆਉਂਦੀ ਆ ਤੁਸੀਂ ਕਿਹਾ ਸਾਡੀ ਸਰਕਾਰ ਆਊਗੀ ਕਿਸਾਨਾਂ ਨੂੰ ਕੋਈ ਵੀ ਕਿੱਲਤ ਨਹੀਂ ਆਊਗੀ ਡਾਈ ਆਹ ਵਾਰ ਵੀ ਜਿਹੜੀ ਆ ਬਲੈਕ ਵਿਕੀ ਆ ਲੋਕਾਂ ਨੂੰ ਡਾਈ ਨਹੀਂ ਮਿਲੀ ਤੁਸੀਂ ਬਾਕੀ ਜ਼ਿਆਦਾ ਜਾਣ ਦਿਓ ਜਿਨ੍ਹਾਂ ਨੇ ਬਲੈਕ ਕੀਤੀ ਆ ਉਹਨਾਂ 'ਤੇ ਕਾਰਵਾਈ ਹੋਊਗੀ ਠੀਕ ਹੈ ਅਤੇ ਅਗਲੀ ਵਾਰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇਹ ਪ੍ਰੋਬਲਮ ਨਾ ਨਾ ਆਵੇ ਇਹ ਹੋਰ ਅਸੀਂ ਕੀ ਕਰੀਏ ਹੋਰ ਜਾਣ ਦੇ ਦਈਏ ਦੱਸੋ ਜੇ ਜਾਣ ਦੇ ਦਾਂਗੇ ਤਾਂ ਕੰਮ ਕੌਣ ਕਰੂਗਾ ਨਹੀਂ ਉਹੀ ਤਾਂ ਗੱਲ ਹੈ ਨਾ ਇਹ ਸਵਾਲ ਦਾ ਜਵਾਬ ਸਹੀ ਨਹੀਂ ਨਾ ਹੈਗਾ ਇਹ ਤੁਸੀਂ ਹਰ ਵਾਰ ਕਹਿੰਦੇ ਹੋ ਜੂਗਾ ਕਰ ਦਾਂਗੇ ਜੇ ਮੇਰੀ ਗੱਲ ਸੁਣੋ ਜੇ ਤੁਹਾਡੇ ਹਿਸਾਬ ਨਾਲ ਸਵਾਲ ਦਾ ਜਵਾਬ ਸਹੀ ਨਹੀਂ ਹੈਗਾ ਤਾਂ ਮੈਂ ਠੇਕਾ ਨਹੀਂ ਲਿਆ ਹੋਇਆ ਤੁਸੀਂ ਬੋਲਣਾ ਨਹੀਂ ਮੈਂ ਸਹੀ ਕਹਿ ਰਿਹਾ ਸਹੀ ਨੂੰ ਸਹੀ ਕਹਾਂਗੇ ਗਲਤ ਨੂੰ ਗਲਤ ਕਹਾਂਗੇ ਗਲਤ ਨੂੰ ਗਲਤ ਕਹਾਂਗੇ ਅੱਛਾ ਉਹੀ ਤਾਂ ਮੈਂ ਗੱਲ ਕਰਦਾ ਕਿ ਇੱਕ ਪਿੱਛੇ ਜੀ ਵੀ ਖਬਰ ਆਈ ਸੀ ਕਿ ਇੱਕ ਕੋਈ ਸ਼ਾਇਦ ਉਹ ਕੋਈ ਮੁੰਡਾ ਅਤੇ ਕੁੜੀ ਨੇ ਉਹ ਵੀਡੀਓ ਬਣਾਉਂਦੇ ਨੇ ਐਂ ਕਰਕੇ ਸ਼ਾਇਦ ਉਹਨਾਂ ਨੇ ਕਿਸੇ ਦੀ ਸੰਨ ਫੜ ਲਈ ਸੀ ਉਹਨਾਂ ਨੇ ਠੀਕ ਹੈ ਜੀ ਅਤੇ ਉਹ ਫੋਟੋ ਖਿੱਚ ਲਈ ਸੀ ਅਤੇ ਉਹ ਸ਼ਾਇਦ ਡੁਪਲੀਕੇਟ ਸੀ ਸੰਨ ਜਿਹੜੇ ਸੀਗੇ ਅਤੇ ਪਰ ਉਹ ਤੁਸੀਂ ਤੁਹਾਡੀ ਸਰਕਾਰ ਵੇਲੇ ਉਹ ਪਰਚਾ ਹੋਇਆ ਉਹਨਾਂ ਦਾ ਹੁਣ ਸਾਰੀ ਗੱਲ ਮੇਰੇ 'ਤੇ ਨਾ ਸੋਚੋ ਨਹੀਂ ਤੁਹਾਡੀ ਸਰਕਾਰ ਮੇਰੇ ਤੱਕ ਆਊਗੀ ਗੱਲ ਮੈਂ ਸੋਲਵ ਕਰ ਦੂੰਗਾ ਤੁਹਾਡੇ ਤੱਕ ਆਈ ਕਿ ਨਹੀਂ ਮੇਰੇ ਆ ਗਈ ਕਰਤਾ ਸੋਲਵ ਵਾਇਰਲ ਬਹੁਤ ਹੋ ਗਈ ਸੀ ਉਹ ਵੀਡੀਓ ਮੈਂ ਦੇਖ ਲਈ ਸੀ ਸੋਲਵ ਹੋ ਗਈ ਉਹ ਹੋ ਗਈ ਹਾਂ ਮਤਲਬ ਨਜਾਇਜ਼ ਸੀਗਾ ਉਹ ਸੰਨ ਜਿਹੜਾ ਸੀਗਾ ਉਹ ਡੁਪਲੀਕੇਟ ਸੀਗਾ ਡੁਪਲੀਕੇਟ ਸੀਗਾ ਠੀਕ ਹੈ ਅੱਛਾ ਹੁਣ ਉਹੀ ਗੱਲ ਕਰਦੇ ਕਿ ਛੋਟੇ ਹੁੰਦੇ ਤੁਸੀਂ ਵੀ ਘਰੇ ਕਦੀ ਕਿਹਾ ਹੋਣਾ ਮੰਮੀ ਜਾਂ ਪਾਪਾ ਨੂੰ ਆਪਣੇ ਮੰਮੀ ਫਾਦਰ ਜਾਂ ਹੈ ਨਾ ਮਾਤਾ ਨੂੰ ਕਿ ਮੇਲੇ 'ਤੇ ਮੈਂ ਡਰਨ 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 ਲੈਣੀ ਆ ਕਦੀ ਹੋਇਆ ਇਹੋ ਜਿਹੇ ਸਵਾਲ ਕਰੋ ਨਾ ਜੇ ਤੁਸੀਂ ਇਹੋ ਜਿਹੇ ਸਵਾਲ ਪਹਿਲਾਂ ਕੀਤੇ ਹੁੰਦੇ ਮੈਨੂੰ ਗੁੱਸਾ ਕਰਨ ਦੀ ਲੋੜ ਨਹੀਂ ਸੀ ਮੈਨੂੰ ਦੱਸਾਂ ਨਹੀਂ ਫਿਰ ਵੀ ਮਾਨ ਸਾਹਿਬ ਨਹੀਂ ਹਾਂ ਲਏ ਨਹੀਂ ਲਾਈਵ ਕਿਵੇਂ ਫਿਰ ਕਿਵੇਂ ਦੀ ਆਵਾਜ਼ ਸੀ ਉਹਦੀ ਕਿੱਦਾਂ ਜੀ ਖੜ ਕੇ ਧਾਰ ਚ ਜੇ ਕਹਿੰਦੇ ਆਇਓਡੀਨ ਕੀ ਕਮੀ ਸੇ ਗਹਿੰਗਾ ਵੀ ਹੋ ਸਕਤਾ ਹੈ ਸੁਣਿਆ ਹੋਇਆ ਤੁਸੀਂ ਸੂਰ ਕੈਸਾ ਤੁਸੀਂ ਦੇਖਿਆ ਹੋਣਾ ਸੂਰ ਪੂਰਬ ਸੇ ਸੂਰੇ ਉਗਾ ਘੜੀ ਨਹੀਂ ਦਿਖਾ ਰਿਹਾ ਮੈਂ ਮੇਰੇ ਕੋਲ ਉਜਾਲਾ ਜਾਗੀ ਹਰ ਦਿਸ਼ਾ ਦਿਸ਼ਾ ਜਾਗਾ ਜਗ ਸਾਰਾ ਹੋਰ ਵੀ ਬੰਦੇ ਲੈਂਜ ਨੇ ਬਾਕੀ ਨੂੰ ਵੀ ਸਵਾਲ ਦਾ ਜਵਾਬ ਮਾਨ ਸਾਹਿਬ ਹੁਣ ਸਾਨੂੰ ਆਪਣੇ ਟਰੈਕਟਰ ਦੇ ਉੱਪਰ ਬਿਠਾ ਲਿਆ ਤੇ ਬਹੁਤ ਚੰਗਾ ਲੱਗ ਰਿਹਾ ਇਹ ਟਰੈਕਟਰ ਜੌਨ ਡੀਅਰ ਟਰੈਕਟਰ ਮਾਨ ਸਾਹਿਬ ਹਾਂਜੀ ਨਹੀਂ ਤੁਸੀਂ ਹੁਣ ਇੱਥੇ ਹੁਣ ਮੈਨੂੰ ਐਨ ਮੂੰਹ ਨਾਲ ਹੀ ਕਰੀ ਜਾਂਦੇ ਚਲਾਓ ਤਾਂ ਸੀ ਸਾਨੂੰ ਸਰਕਾਰੀ ਸਕੂਲ ਵਾਲਿਆਂ ਨੂੰ ਸਾਨੂੰ ਸਿਖਾਓ ਨਾ ਚਲਾਉਣਾ ਆਉਂਦਾ ਨਹੀਂ ਆਉਂਦਾ ਨਹੀਂ ਨਹੀਂ ਫਿਰ ਵੀ ਮਾੜਾ ਮੋਟਾ ਕੋਈ ਹਿਲ ਜੁਲ ਦਾ ਕਰੋ ਨਾ ਉਹ ਨਹੀਂ ਇਹ ਨਵੇਂ ਤਰੀਕੇ ਦਾ ਨਾ ਥੋੜ੍ਹਾ ਜਿਹਾ ਇਹ ਸੱਟ ਪੇੜ ਲੱਗ ਜੂ ਤੁਹਾਨੂੰ ਆਉਂਦਾ ਨਹੀਂ ਮਤਲਬ ਆਉਂਦਾ ਕਿਉਂ ਨਹੀਂ ਆਉਂਦਾ ਕਿਹਨੇ ਕਿਹਾ ਨਹੀਂ ਆਉਂਦਾ ਤੁਸੀਂ ਆਹ ਵੀ ਕਿਹਾ ਸਾਨੂੰ ਸਿਖਾਓ ਨਾ ਮੈਂ ਕਿਹਾ ਵੀ ਆਹ ਨਵਾਂ ਜਿਹੜਾ ਆਹ ਨਵਾਂ ਤਰੀਕਾ ਇਹਨਾਂ ਨੇ ਇਹਦਾ ਨਹੀਂ ਮੈਨੂੰ ਪਤਾ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਤੁਹਾਨੂੰ ਐਂ ਖਾਲੀ ਟਰੈਕਟਰ 'ਤੇ ਬਿਠਾਉਂਦਾ ਨਾ ਚਲਾਉਂਦਾ ਅੱਛਾ ਉਹੀ ਗੱਲ ਕਰਦੇ ਕਿ ਹੁਣ ਮਾਨ ਸਾਹਿਬ ਜਦੋਂ ਜਾਂਦੇ ਨੇ ਕਿਤੇ ਪਰੇਸ਼ਾਨ ਹੁੰਦੇ ਨੇ ਕਿ ਸਾਡਾ ਬੱਚਾ ਆਹ ਕਰਦਾ ਸਾਡੇ ਬੱਚੇ ਨਸ਼ੇ ਕਰਦੇ ਪੁੱਛੋ ਨਾ ਬਿਲਕੁਲ ਕੁਝ ਹੋਰ ਪੁੱਛੋ
साहब मेरी एक छोटी जी बेनती आ, एक पंजाबी होने के नाते कि पंजाब दे विच जे तुसीं नशा ही खत्म कर दो ना, कला नशा ही पंजाब दे विच साडी मुहिम जा रही है। हाँ ते देखो मैं कहना सानू लोड़ है थोड़े वर्गे भरावां दी भैणां दी जी, असीं इहदे नाल खड़े आ जी, थोड़े नाल खड़े आ जी, जिहड़े जिहड़े एरिया च तुसीं उहनूं पहलां नफ पाओ। मैं नहीं कहिंदा गल पै जाओ अगले दे जाके समझाओ समझाओ, समझाउण दा की नहीं हल हो सकता। बिल्कुल बिल्कुल मान साहब, हुण समां जिहड़ा मैं हुण मैं घड़ी नहीं दिखा रिहा लेकिन समां हो गया वीर, मैं जाणा वी है समझा कर, मैं उतरा हां उतरो, प्यार नाल कह रहा जी जी जी।